ਤੁਹਾਡੇ ਸਾਰਿਆਂ ਲਈ ਲਿਖਿਆ ਸੀ, ਧਿਆਨ ਨਾਲ ਸੁਣਿਓ ਫਿਰ ਤਾੜੀ ਮਾਰਿਓ। ਕਹਿੰਦਾ ਇੱਥੇ ਵਾਲੇ ਇੱਜ਼ਤ ਕਮਾਉਂਦੇ ਆ ਤੇ ਬਾਕੀ ਸਾਰੇ ਆਰਾਮ ਕਮਾਉਂਦੇ ਆ, ਇੱਥੇ ਵਾਲੇ ਇੱਜ਼ਤ ਕਮਾਉਂਦੇ ਆ ਤੇ ਬਾਕੀ ਸਾਰੇ ਆਰਾਮ ਕਮਾਉਂਦੇ ਆ। ਇੱਕ ਦੇ 235 ਬਣਦੇ ਆ ਬਾਈ ਜੀ, ਇੱਥੇ ਵਾਲੇ ਆਰਾਮ ਕਮਾਉਂਦੇ ਆ। ਇਹਨੂੰ ਨਾ ਕਨੇਡਾ ਕਹਿੰਦੇ ਆ ਨਾ ਬਲੈਤ ਕਹਿੰਦੇ ਆ, ਇਹਨੂੰ ਨਾ ਕਨੇਡਾ ਕਹਿੰਦੇ ਆ ਨਾ ਬਲੈਤ ਕਹਿੰਦੇ ਆ, ਇੱਥੇ ਆ ਕੇ ਪੰਜਾਬ ਵਾਲੇ ਧੱਕ ਪਾਉਂਦੇ ਆ ਬਾਈ ਜੀ, ਇਹਨੂੰ ਕਵੈਤ ਕਹਿੰਦੇ ਆ। ਕਿਸੇ ਹੋਰ ਨੂੰ ਹਰਾਉਣ ਵਾਲੀ ਤਾਈ ਦੌੜ ਨਹੀਂ, ਹਰਾ ਤਾਂ ਸਕਦੇ ਹਾਂ, ਸਭ ਕੁਝ ਕਰ ਤਾਂ ਸਕਦੇ ਹਾਂ, ਸਾਨੂੰ ਲੋੜ ਨਹੀਂ। ਆਜੋ ਬਾਈ ਸੀ ਬਣਾ ਹੈ ਅੱਜ ਬਹਿ ਜਾ ਕਰੇ ਟਿੱਕ ਕੇ ਸਕੂਨ ਨਾਲ ਬਹਿ, ਫਿਰ ਤਾਂ ਕੌਪੜ ਦਾ ਕਾਨੂੰਨ ਨਾਲ ਬਹਿ, ਅੱਜ ਫਿਰ ਕਿਹਦੇ ਨਾਲ ਖਹਿ ਕੇ ਆ ਗਿਆ, ਚਿੱਟਾ ਗੁਰ ਨਾਲ ਬਹਿਣਿਆ ਤੂੰ ਨਾਲ ਬਹਿ। ਆਓ ਮੈਂ ਸੀ ਚੁੱਪ ਖੜਾ ਵਿੱਚ ਆ ਕੇ ਬਚ ਗਏ, ਜੀਵਨ ਰੋੜ ਦਿੱਤੀ ਹੱਥ ਸਜਦੇ, ਉਹ ਖਾਲੀ ਹੱਥ ਨਿਕਲਿਆ ਚੱਲਾਈ ਸੀ ਮੈਂ, ਆਉਂਦਾ ਤਿੰਨ ਚਾਰ ਸੀਗੇ ਕੱਲਾਈ ਸੀ ਮੈਂ, ਉਹ ਆਖਦੇ ਸੀ ਲੋਕਾਂ ਨੂੰ ਗੇ ਧੱਕਾ ਕਰਨਾ, ਬੋਲਦੇ ਹੀ ਸੀ ਦੇਖੀ ਸੀ ਧੱਕਾ ਕਰਨਾ, ਉਹ ਹੱਲ ਮੈਨੂੰ ਪੈ ਗਿਆ ਸੀ ਪੱਕਾ ਕਰਨਾ, ਇੰਨੇ ਵਿੱਚ ਕੁੜੇ ਸਾਰਾ ਨਿਬੜ ਗਿਆ, ਪੈਰੀ ਸਾਰੇ ਸ਼ਹਿਰ ਵਿੱਚੋਂ ਸਾਫ ਕਰਤੇ, ਆਹੀ ਚਿੱਟਾ ਕੁੜਤਾ ਨਹੀਂ ਲਿਬੜ ਗਿਆ। ਆਜੋ ਬਾਈ
ਗੋਰੀਏ ਗੱਭਰੂ ਹਰਾਇਆ ਕਦਾ ਪੱਚੇ ਨਾਲ ਨਾ ਦੋ ਦਿਨ ਢੂਹੀ ਲੱਗੂ ਪੱਚੇ ਨਾਲ ਨਾ ਉਹਦੇ ਆ ਕੇ ਨਿਕਲੀ ਕਿਸੇ ਦੀ ਬਾਜਰੀ ਕੰਨਾਂ ਤੇ ਲਫੇੜਿਆਂ ਨੇ ਕੀਤੀ ਖਾਲਰੀ ਉਹਦੇ ਆ ਕੇ ਨਿਕਲੀ ਕਿਸੇ ਦੀ ਬਾਜਰੀ ਕੰਨਾਂ ਤੇ ਲਫੇੜਿਆਂ ਨੇ ਕੀਤੀ ਖਾਲਰੀ ਐਵੇਂ ਸੀ ਵਜਾਏ ਜਿਵੇਂ ਬੱਚੇ ਸਾਜਰੀ ਦੋਸਤੋ ਇਹ ਸੀ ਕਰਨ ਔਜਲਾ ਦੇ ਕਵੈਤ ਲਾਈਵ ਸ਼ੋਅ ਦੀ ਪੂਰੀ ਵੀਡੀਓ ਪੰਜਾਬੀ ਇੰਡਸਟਰੀ ਦੀਆਂ ਹੋਰ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਆਪਣਾ ਪਸੰਦੀਦਾ ਚੈਨਲ ਟਸ਼ਨ ਪੰਜਾਬੀ ਲਾਈਵ ਜ਼ਰੂਰ ਸਬਸਕ੍ਰਾਈਬ ਕਰੋ ਧੰਨਵਾਦ।